पता नहीं कि वग गया, इन्हू पता भी है चंगी तरह कि मेरा दिल नहीं लगता ये बगैर, मुड़ भी जान बुझ के लेट आंदा लेट आंदा। अज तो इस नाल मैं बोलना ही नहीं, भावे कुछ भी हो जाए। किधर गई हो यहाँ तू यार? ना पूछ की होया हो गया ड्रामा नवा शुरू। हुन की होया जेले तेन पता रखती ना, तू भी सोचे पजा सिंह भी गल की है। खैर मैं तो समझदार हूँ, मुड़ हुन की होया दुनिया वेखी है, मैं सारा जहान वेख्या, सारी दुनिया फिरया। खैर मेरे को गलों का जवाब है। अच्छा हुन दस की होया? मैं दस चार छुआरा बैठा हला गल छेड़ पई, जेने दो मरज जाते पे मैं दो बंदे जाते पहले उन्होंने पता करना भी असं शादीशुदा केड़ा है ते कुआरा केड़ा, पता किवें लगसी? निकाह नामे तू हर टाइम बोझे थोड़ा बंदा निकाह नामा ले वदा घर सारा होने तू सजा चा फुल फुल बना चा खूबसूरत घर बना ले। आज मेरे दिल पे करदा भी चिट्टे चिट्टे चावल आज ये मैं कहीं टचट फोन घर लाया है, हम तो उसे वीडियो ही देख के आज चिट्टे चावल चाइनीज राइस आनो पढ़ी लिखी जनानी दा फायदा होता है। मैं बाज तू कोई गाल नहीं होनी, मैं लगता तू जान के चावल खावन दे पीछे नहीं इंज गाल कर। मैं पीछे तेरी गाल दे सेस संगा पक्की गाल होगी। मैं दसे से दसे से जले तो गाल से जाल। अच्छा पता के मैं इस वास्ते दसी कल मैं किसे ने गाल करे नहीं हां ओ मैं तो पूछ दे मैं तो पता होना चाहिए ना। हां नाले जले तें पता लगना तो मैं किसे ने फास सकना के आ शादीशुदा आ नहीं शादीशुदा ऐसे निशाने मत दे। एक गाल ते है हां इसका घर से जा शाबाश। अच्छा असि अम्मी मैं अब्बू अली खान ते बुशरा असि सारे राल के घर से जाएंगे। ठीक है घर से जाओ, मैं सामान ले के रखया हां ओ तू मोड़ो चावल ही बनाई। चलो असि रंग घर करके ना मोड़ बात से की शायो चाइनीज राइस। चाइनीज राइस ठीक हो राइस नहीं राइस ओ वो जेड़ी बुलाने चल बना ठीक ते तेन दसे सो उसने उसले जेले क्रेजी खांदा पे उस टाइम मैं गलत दसा के ले विदेश पर मैं ते गल दसा। चल जा चल ठीक है मैं करेनी है जल्दी कर। बड़ा ड्रामेबाज है चंगी तरह पता सो कि मेरे सामने जिसले आंदा मेरा गुस्सा ही लावेंदा। फिर तो मैं उसने लड़ी हुई हूँ, मैं मनी जल्दी मनी क्यों गई हूँ सजन गाल सुने ना। क्यों पहले काम काज ये तेरे जिम्मे लाया है? एक बार मेरी गाल तो सुन। नहीं पहले काम कर। मैं ही पागल हूँ, जब मेरे सामने होता मेरा सारा गुस्सा ही लाया वहीं था, मुड़ में मनी वहीं है जल्दी जल्दी। चल गाल तो पूछ सुना जल्दी जल्दी, पहले घर रंग करें सारे गाल के नाल नुनवान ये मेरे ना रंग करवाओ तो बाद में थोड़ा गाल का पता लग जा सी। कल को मैं तो सवाल करना मैंने पता से मैं भज के जवाब दे ली स इधर रात में बाद ही मुकती रात इतने खाई पे है ना।
आज ते मेरी नूह ने ना कोई साड़ी स्पीड लवा छड़ी है सारे टब्बर दी ते की कोई नवी चीज पकन लगी है पुत्र अम्मी चावल ही है तुसी समझो चावल ही आके कर चावल ही ना दस अम्मी हुन अम्मी नु की पता मान तू भी ना ले अम्मी पता है ओ तू देख के ना भाभी तो इतना इदु देख के ना गाल रंग की ता मेरे हाथ धोन लांदा नहीं लेकिन भाभी एक गल दस केड़ी राज दी गल है जस्ते पीछे तो सन भी इतने मैं तो पानी बार बार थक गई हूँ वो गल तो मेरी वास्ते लेकिन थोड़ी वास्ते ये है कि तुहानू अज चाइनीज राइस खवा रही है ना इस वास्ते सारे नु आखा सारे रल के मेरे नाल काम करवाओ कुछ रपया दिया जाने भाभी कई गल दसनी सन सारे ता दिक्कत दे काम करो जाने हाँ तो सारी गल है ना मैनू भी हुण पता लगना कई गल है जुड़े नहीं खलो गुलाबी पिंक पिंक एंड पिंक चटाई ले मैं तेरे संग ट्रक देनी आज ते मेरी नू बड़ी राजी है खैर होवे सही अम्मी केड़ी गल है बस मैं कोई तो कोई पूछ नहीं पर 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 उत उत ओ उत कर ओए उधर ही रखिंदे बुशरा क्या उस ने बुशरा मेरी बहन है ए इधर रखिंदे कोई गल नहीं तो आदू तो आदे तुम्हें मुड़े प्यारे के देखा है हां मैं बड़ा पता है इस्तेमाल लेकिन मैं एक गल सोची समानी पढ़ी लिखी दी गई नहीं तो चलो ठीक है मेरी किस्मत चंगी है जी हों जनानी जो घर घर पर नहीं के जाए ना उन्हें पहली कोशिश पता की होनी चाहिए उन्हें जो जेहद शीशे का गिलास दिता है ना वो अपनी सस जी सस हाथ में जाए वो जाए भज जनानी की कोई गल नहीं कोई गल नहीं हाँ अम्मी अम्मी ये गल तुम दसिया जब पिछले बारी दुए चु आया नौकीस ना उस खानपुरी चु मेहमान आए हैं तो सी ओ मेरे दाजल शीशे का जग भन्ना मैं कोई गल की थी नहीं मेरी ते नूह गरमाली बड़ी पूछ ला मिलू पता है और वैसे भी मैं आनी चीजा आंदी ते कोई अहमियत नहीं होंदी इंसान दी कदर होंदी जब आपस में एक दूजे नाल प्यार वे चीजा ते मुड़ बन जांदी है अल्लाह तेरी जिंदगी करे और मैनू एक पूरा मां प्यो बहना बिरावा और एक प्यार लग गया चावल तैयार रंग कर लिया बाहर सारी सफाई कर छड़ियां आज आने कदा आने ਪਰਾਣੇ ਤੋਂ ਦੋਸਤ ਦੇ ਕਿਰਾਏ ਸੰਗਲ ਸੁਣੋ ਮੈਂ ਨਾ ਤੇ ਹੁਣ ਤੋਂ ਗੱਲ ਦੱਸਣੀ ਹੈ ਮੈਨੂੰ ਹਾਲੀ ਨਹੀਂ ਦੱਸਣੀ ਨਾ ਇਹ ਮੈਂ ਕਿਹਾ ਹੈ ਇਹ ਅੱਜ ਮੈਂ ਚਾਵਲ ਬਣਾ ਦੇਵੇ ਘਰ ਸਜਾਇਆ ਚਾ ਮੈਂ ਇਹਨਾਂ ਦੇ ਸਾਂ ਬੇ ਸ਼ਾਦੀ ਸ਼ੁਦਾ ਮਾਪ ਦੀ ਨਿਸ਼ਾਨੀ ਕੀ ਹੈ ਕਿਵੇਂ ਪਤਾ ਲੱਗਦਾ ਹੈ ਕਿ ਆ ਮਰੋ ਸ਼ਾਦੀ ਸ਼ੁਦਾ ਇਸ ਗੱਲ ਮਗਰ ਤੁਸੀਂ ਸਾਡੇ ਕੋਲ ਇਤਨਾ ਕੰਮ ਕਰਵਾਇਆ ਬਾਬਾ ਇਹ ਥੋੜੀ ਜੀ ਗੱਲ ਹੈ ਤੇਰੇ ਕੋਲ ਇਹਨਾਂ ਦਾ ਜਵਾਬ ਹੈ ਜਵਾਬ ਹੈ ਮੇਰੇ ਕੋਲ ਬਾਬੀ ਸੁਣੋ ਆ ਵੇਦੇ ਨੇ ਮੈਂ ਕੁਆਰਾ ਤੇ ਆ ਸ਼ਾਦੀ ਸ਼ੁਦਾ ਪਤਾ ਲੱਗਦਾ ਨਹੀਂ ਪਿਆ ਇਹ ਨਹੀਂ ਨਾ ਇੰਜ ਕੋਈ ਮੱਥਾ ਤਾਂ ਨਹੀਂ ਕਿਹਾ ਮੈਂ ਤੂੰ ਕੁਆਰਾ ਹੈ ਤੂੰ ਵੀ ਪਰਨੀ ਸਕਦਾ अच्छा बुशरा चावल मैं धो के दे मैं जल्दी जल्दी बना अच्छा मतलब एक सिंपल जो सवाल है दो बंदे जानते पंदे अम्मी मर्चा होर कोठ दियो मैं थोड़ी है मटर भी रमे मेरी जेड़ी गल पूरी काई नहीं हुई जी जी से सही जवाब अच्छा पहले इसमें चावल बनावण का सारा तरीका नाल नाल मैं दस ना काई नु तू दा दस नहीं दस नहीं अच्छा ठीक है दसेस हला ए हुन की शाल लई बैठी दा इस वक्त मेरे कोल तैयार केड़ी शाये जी एक तेरा घर वाला है सब तो पहले ता मेरा पूरा मेरा जेड़ा ना ओसा क्या खानदान खानदान
मेरी फैमिली खानदान नहीं मेरी फैमिली है उस दे विच मेरा सौरा मेरी सास मेरा देवर मेरा घर वाला मेरी नंद ये सारे मेरे कोल हैं सब तो पहले तो रब दा मैं शुक्र अदा करनी है कि अल्लाह पाक मैनू एडी अच्छी फैमिली दीती है कि मैनू बहना भरा माँ प्यो की कभी कमी महसूस नहीं हुई मेरे नाल एडे अच्छे तरीके नाल रहंदे पर उस तो बाद मेरा दादा दसदा हुंदा एक आखे दुआ मन्ने ओदी रब न कीती बन्ने ठीक है जिस घर दे विच प्यार सलूक ते मुहब्बत नाल एक नौ या सौरा या सस रहंदे ना मैं नहीं उस तो वड्डी बरकत कोई नहीं बिल्कुल जिवें कि तुसीं आखदे पिओ गिलास बंदी मेरी माँ ते मुड़ मैं वेखां गिलास नहीं ये मेरी माँ है ते मेरी वड्डी है ये मेरा सिर ही खोल छड्डे ना सिर पाड़ सटे मैं मुड़ भी आख सक कोई गल नहीं मेरी माँ है शाबा मेरे पुत्रा शाबा अच्छी तरबियत है ना अच्छी तरबियत उस तो पीछे बिस्मिल्लाह रहमान रहीम सब तो पहले हाथ धोने नहीं लो बहन धोते हाथ ना लगो ये होमी धो के थक गया मेरा रंग ही नहीं लाता भी वो मैं भी लाया मेरे कपड़े तो भी सारा लग गया इस जुड़ी मेरे को जल्दी करवाई है छुरी अल्लाह ने अम्मी बिस्मिल्लाह अच्छा सब तो पहले तो ये करने तू आग बाल दी ਉਹ ਤਾਂ ਮੈਂ ਘਰ ਘਰ ਇਹ ਬਾਲੀ ਹੋਈ ਦੇਖੀ ਦੇਖੀ ਹੁਣ ਅਬੂ ਵੇਖੀ ਨੇ ਕਿ ਮੈਂ ਅੱਗ ਲਾਈ ਹੋਈ ਲੋਕਾਂ ਦੇ ਘਰਾਂ ਨਾਲ ਤਾਂ ਸੌਣ ਪੈ ਰਿਹਾ ਕਿ ਨਹੀਂ ਅੱਗ ਬਾਲ ਸਭ ਤੋਂ ਪਹਿਲੇ ਅੱਗ ਬਾਲਦੀ ਹਾਂ ਇਹ ਵੀ ਮਰਦ ਵਾਸਤੇ ਬੜੀ ਵੱਡੀ ਗੱਲ ਹੁੰਦੀ ਜਿਹੜਾ ਮਰਦ ਅੱਗ ਬਾਲ ਜਾਣਦਾ ਹੈ ਨਾ ਉਹ ਜ਼ਿੰਦਗੀ ਵਿੱਚ ਕਦੀ ਆਪਣੇ ਘਰ ਦੀ ਅੱਗ ਨਹੀਂ ਬੁਝਣ ਦਿੰਦਾ ਉਹਦਾ ਦੀਵਾ ਬਲਦਾ ਹੀ ਰਹਿੰਦਾ ਨਾ ਮੇਰੇ ਤਾਂ ਦਿਲ ਮੇਰੇ ਘਰ ਦੀ ਹੁਣ ਅੱਗ ਬੁਝ ਜਾਵੇ ਅੱਗ ਬੁਝਣ ਦਾ ਮਤਲਬ ਪਤਾ ਕੀ ਹੁੰਦਾ ਕੀ ਹੁੰਦਾ ਮੇਰਾ ਘਰ ਉੱਜੜ ਜਾਵੇ ਨਾ ਨਾ ਅੱਛਾ ਤੇ ਘਰ 'ਚ ਅੱਗ ਲੱਗੀ ਰਹੇ ਤੇ ਮੁੜ ਅੱਲਾ ਮਾਫੀ ਅੱਗ ਲੱਗੀ ਰਹੇ ਬਸ ਤੇ ਘਰ 'ਚ ਅੱਗ ਵੀ ਬਲਦੀ ਹੈ ਇਹ ਯਾਦ ਰੱਖ ਚਲੋ ਅੱਗਾ ਗੱਲ ਕਰ ਅੱਛਾ ਸਭ ਤੋਂ ਪਹਿਲੇ ਤਾਂ ਤੂੰ ਇਹ ਕਰਨਾ ਅੱਗ ਬਾਲਣੀ ਹੈ ਮੁੜ ਤੋਂ ਅੱਗ ਬਾਲ ਕੇ ਬਰਤਨ ਧੋ ਕੇ ਉਸ ਦੇ ਵਿੱਚ ਪਾਣੀ ਜਿਹੜਾ ਅਗਰ 2 ਕਿਲੋ ਚਾਵਲ ਹੈ ਨਾ ਜਾਂ ਕਿਲੋ ਚਾਵਲ ਹੈ ਤਾਂ ਉਹਦੇ ਵਿੱਚ 1.5 ਕਿਲੋ ਪਾਣੀ ਤੂੰ ਪਾਉਣਾ ਹੈ ਉਬਾਲਣ ਕਾ ਉਬਾਲਣ ਕਾ ਪਾਣੀ ਲੂਣ ਸੁੱਟਣਾ ਹੈ ਪਤੀਲੇ 'ਚ ਮੇਰੀ ਗੱਲ ਤਾਂ ਸੁਣ ਲੈ ਤੂੰ ਪਹਿਲੇ ਪਹਿਲੇ ਅੱਗ ਬੋਲਣ ਲੱਗ ਜਾ ਕਿ ਐ ਵੇਖ ਇਹ ਆ ਪਾਣੀ ਮੈਂ ਰੱਖਿਆ ਹੁਣ ਥੋੜ੍ਹਾ ਜਿਹਾ ਇਸ ਨੂੰ ਉਬਾਲਾ ਅਸੀਂ ਇਹਦੇ ਵਿੱਚ 1 ਚਮਚ ਨਮਕ ਦੀ ਲਾਜ਼ਮੀ ਪਾਉਣੀ ਹੈ ਚਮਚ ਪਾ 1.5 ਚਮਚ ਪਾ ਜਿੰਨੇ ਹਸਬੇ ਜ਼ਾਇਕਾ ਤੇਰਾ ਜਿੰਨਾ ਤੈਨੂੰ ਪਸੰਦ ਹੈ ਇਤਨਾ ਨਮਕ ਤੂੰ ਪਾ ਸਕਦੇ ਅੱਛਾ ਉਸ ਤੋਂ ਬਾਅਦ ਚਾਵਲ ਪਹਿਲੇ ਤਾਂ ਸਭ ਤੋਂ ਪਹਿਲੇ ਕੋਸ਼ਿਸ਼ ਕਰਨੀ ਕਿ 1 ਘੰਟਾ ਪਹਿਲੇ ਚਾਵਲ ਸੇਕ ਕੇ ਰੱਖ ਦੇਵਣੇ ਮੈਂ ਦੁਬਾਰਾ ਹੁਣ ਧੋਵਣੇ ਪੈਣ ਕਿਉਂਕਿ ਲੇਟ ਹੋ ਗਈ ਰੰਗ ਕਰਿੰਦਿਆਂ ਇਸ ਤਰ੍ਹਾਂ ਚਾਵਲ ਤੁਹਾਡੇ ਧੋਤੇ ਪਏ ਹੋਵੇ ਸਿੰਨੇ ਪਏ ਹੋਵੇ ਉਸ ਵਕਤ ਜਿਸ ਵੇਲੇ ਪਾਣੀ ਤੇਰਾ ਉਬਲੇ ਉਸ ਵਕਤ ਤੂੰ ਚਾਵਲਾਂ ਨੂੰ ਧੋ ਕੇ ਪਾਣੀ ਖੁਸ਼ ਕਰਕੇ ਉਹਨੂੰ ਵਿੱਚ ਪਾ ਦੇਣਾ ਠੀਕ ਇੱਕ ਕਣੀ ਜਿਸ ਵੇਲੇ ਚਾਵਲਾਂ ਦੀ ਰਾਂਦੀ ਹੋਈ ਯਾਨੀ ਥੋੜੇ ਕੱਚੇ ਉਸ ਵਕਤ ਤੂੰ ਵੇਦਿਆਂ ਰਾਣਾ ਬਾਰ ਬਾਰ ਉਹਨਾਂ ਨੂੰ ਵੇਦਿਆਂ ਰਾਣਾ ਜਿਸ ਵੇਲੇ ਢਿੱਲੇ ਨਾ ਹੋਵੇ ਢਿੱਲੇ ਨਾ ਜ਼ਿਆਦਾ ਹੋ ਜਾਵੇ ਜਿਸ ਵੇਲੇ ਇੱਕ ਕਣੀ ਰਾਂਦੀ ਹੋਵੇ ਉਸ ਵੇਲੇ ਚਾਵਲਾਂ ਨੂੰ ਉਤਾਰ ਕੇ ਤੇ ਪਾਣੀ ਵੀੜ ਸਟਣਾ ਉਸ ਦਾ ਠੀਕ ਠੀਕ ਹੈ ਯਾ ਮਤਲਬ ਹੁਣ ਸਰਦੀਆਂ ਦੇ ਦਿਨ ਉਸ ਪਾਣੀ ਨਾਲ ਨਾ ਵੀ ਬੰਦਾ ਸਕਦਾ ਕਿਉਂਕਿ ਪਾਣੀ ਰੱਬ ਤੋਂ ਗਰਮ ਹੋ ਗਿਆ ਆਏ ਮੇਰੇ ਅੱਲਾ ਇੱਕ ਤਾਂ ਗੱਲ ਵੇਖੀ ਅਮੀ ਸੁਣਦਾ ਹੈ ਸੁਣਦੇ ਨਹੀਂ ਆਂਦੀ ਪੂਰੀ ਗੱਲ ਅੱਛਾ ਮੁਸ਼ਰਾ ਤੂੰ ਵੀ ਸਿੱਖ ਲੈ ਕੱਲ ਨੂੰ ਤੇਰੀ ਸ਼ਾਦੀ ਹੁੰਦੀ ਤੇਰਾ ਮਰੋ ਦਾਦਾ ਕਿ ਮੈਨੂੰ ਚਾਵਲ ਬਣਾ ਦੇ ਤੈਨੂੰ ਹੀ ਪਤਾ ਹੋਣਾ ਚਾਹੀਦਾ ਮੈਂ ਵੀ ਇਸੇ ਵਾਸਤੇ ਟ੍ਰੇਨ ਨੂੰ ਦਾ ਤੇ ਮੇਰੀ ਸਵਾਣੀ ਔਖੀ ਨਾ ਹੋਵੇ ਅੱਛਾ ਕਈ ਉਹ ਵੀ ਹੁੰਦੀਆਂ ਨੇ ਨਾ ਕਿ ਸਾਨੂੰ ਪਕਾ ਕੇ ਦੇਣ ਅੱਛਾ ਬਾਬੀ ਇਹ ਤਾਂ ਦੱਸਿਆ ਵੀ ਮੈਂ ਹੁਣ ਜ਼ਿਹਨ ਚ ਨਿਕਲਦਾ ਵੀ ਸਾਰਾ ਅੱਛਾ ਉਸ ਤੋਂ ਬਾਅਦ ਕੀ ਕਰਨਾ ਜੀ ਚਾਵਲ ਤੁਸੀਂ ਉਬਾਲ ਲੈਣ ਛਾਨੀ ਦੇ ਵਿੱਚ ਜਾਂ ਤੁਹਾਡੇ ਕੋਲ ਟੋਕਰੀ ਹੈ ਕਾਈ ਉਹਦੇ ਵਿੱਚ ਸਪਲੇਟ ਚਾਵਲ ਸਾਈਡ ਤੇ ਰੱਖ ਲੈਣੇ ਮੁੜ ਇੱਕ ਬਰਤਨ ਲੈਣਾ ਹੈ ਉਸ ਦੇ ਵਿੱਚ ਥੋੜਾ ਜਿਹਾ ਜਿਸ ਤਰ੍ਹਾਂ ਕਿ ਮੇਰੇ ਕੋਲ ਪਿਆ ਪਿਆਜ਼ ਮੈਂ ਜ਼ਿਆਦਾ ਕੱਟਿਆ ਲੇਕਿਨ ਥੋੜਾ ਪਾਉਣਾ ਇਸ ਤਰ੍ਹਾਂ ਪਿਆਜ਼ ਲੈਣਾ ਉਸ ਦੇ ਵਿੱਚ ਲਾਇਕ ਕੜਾਈ ਉਹਦੇ ਵਿੱਚ ਉਹ ਘਿਓ ਸਟਣਾ ਥੋੜਾ ਜਿਹਾ ਕੱਪ ਅੱਧਾ ਕੱਪ ਘਿਓ ਦਾ ਜ਼ਿਆਦਾ ਨਹੀਂ ਪਿਆਜ਼ ਸੜ ਲੈਣਾ ਉੱਤੋਂ ਇਹ ਪਿਆਜ਼ ਸੜ ਜਿਸ ਲਈ ਪਿਆਜ਼ ਚੰਗੇ ਥੋੜੇ ਜਿਹੇ ਬ੍ਰਾਊਨ ਹੋਣ ਲੱਗਣ ਉੱਤੋਂ ਤਾਜ਼ਾ ਆਮੀਆਂ ਦੇਵੇ ਲਸਣ ਅਦਰਕ ਅੰਮੀ ਪਹਿਲੇ ਕੀ ਦੇ ਰੇ ਪੁੱਤ ਚਾ ਨੇਰਾ ਪੰਦਾ ਪੈ ਅੱਬੂ ਲਾਈਟ ਨਾ ਲਾਓ ਅਲੀ ਹਸਨ ਉੱਤੇ ਉੱਠੀ ਹੋਣਾ ਅਲੀ ਖਾਨ ਹੋ ਰਹਾ ਮੈਂ ਤਾਂ ਤੁਹਾਡੇ ਚ ਕਿੱਡਾ ਮੇਰੇ ਤਾਂ ਹੱਥ ਨਹੀਂ ਪੜਦਾ ਅੰਮੀ ਇਹ ਹਜੇ ਕੋਈ ਨਹੀਂ ਦੋ ਜੰਮਿਆ ਕੋਈ ਨਹੀਂ ਸਿੱਖੋ ਨਹੀਂ ਇੱਕ ਵੇਖੋ ਤਾਂ ਸਹੀ ਜੰਮ ਗਿਆ ਤਾਂ ਰੇੜੇ ਛੱਡਿਆ ਬੁਸ਼ਰਾ ਉੱਤੇ ਪਰ ਸਾਈਡ ਤੇ ਰੱਖ ਕੇ ਆਹ ਤੇ ਬੁਸ਼ਰਾ ਇਹਨੂੰ ਰੇੜਾ ਖਾ ਚੰਗੇ ਹੁਣ ਜਮਾ ਮੈਂ ਰੇੜੇ ਅਗਾ ਜਾ ਕੇ ਆਪਣੇ ਘਰ ਵਾਲੇ ਸਿਰ ਰੇੜਕੀ ਬੰਦੇ
ਅੰਮੀ ਨੂੰ ਕਿਹੜਾ ਕੋਈ ਨਹੀਂ ਗਾਲ ਨਾ ਆਉਂਦਾ ਉਹਦੇ ਮੇਰੇ ਸਵਾਨੀ ਕੰਮ ਕਰਦੇ ਨਾ ਇਹ ਤੂੰ ਤੇ ਮੈਂ ਨਹੀਂ ਆ ਮੇਰੀ ਧੀ ਵੀ ਕੋ ਕੰਮ ਕਰ ਲੈ ਆ ਫੜ ਚਾਤੀ ਨੂੰ ਹੱਥ ਰੱਖੀ ਨਾ ਲਿਆਵੇ ਪੁੱਤਰ ਨੋ ਤੇ ਕਰ ਜਾ ਉਹ ਨਾ ਅੰਮੀ ਉੱਤੇ ਜਾ ਕੇ ਰੇੜ ਕੋ ਮੈਂ ਕੋ ਸਵਾਨੀ ਨਾਲ ਚਾਰ ਗੱਲਾਂ ਵੀ ਕਰਨੀ ਹੋ ਸਨ मसाला तैयार है हूँ मैं पावन लगी हूँ चावल जिन्हें मैं थोड़ा गेरे पिछेरे हो गया ये सब्जी बेच क्यों निकली करती सब्जी पाई है जी शिमला मिर्च अच्छा उस तो बाद जी मटर मटर उस तो बाद गाजरा गाजरा और चुप कर दूँ आंदा पे एक बारी वो भी बेच पाएगा तू और उस तो बाद शिमला मिर्च जड़ी है ना ते ओ ता रत्ती पीली ਸਬਜ਼ ਸ਼ਿਮਲਾ ਮਿਰਚ ਹੁੰਦੀ ਹੈ ਹੁਣ ਮੈਂ ਇਸ 'ਤੇ ਲੈਂਦੀ ਪਈ ਹਾਂ ਤੈਂ ਨਹੀਂ ਤੈਂ ਤਾਂ ਲੈਂਦੀ ਪਈ ਅਤੇ ਇਹਨਾਂ ਨੂੰ ਬਣਾਇਆ ਮੁੱਠ ਮੇਂ ਭੁੰਨੇ ਕੀ ਕੀਤੇ ਇਹਨੂੰ ਪਹਿਲੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਫਰਾਈ ਕੀਤਾ ਅੱਛਾ ਫਰਾਈ ਕੀਤਾ ਫਰਾਈ ਕਰਕੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਹਲਦੀ ਸੁੱਕਾ ਧਨੀਆ ਔਰ ਕਾਲੀ ਮਿਰਚ ਸਬਜ਼ ਮਿਰਚ ਮੈਂ ਨਹੀਂ ਖਾਂਦੀ ਦੁਆ ਮੈਂ ਇਸ ਵਾਸਤੇ ਸਬਜ਼ ਮਿਰਚ ਪਾ ਦਿੱਤੀ ਹੈ ਉੱਤੋਂ ਹੁਣ ਮੈਂ ਲੱਗਾ ਫਰਾਈ ਹੋ ਗਈ ਉਹਨੂੰ ਚੈੱਕ ਕਰ ਲਓ ਨਾ ਦਮ ਦੇ ਕੇ ਉਸਨੂੰ ਵੇਖ ਲਓ ਅਗਰ ਉਹ ਗਲ ਗਈਆਂ ਮੁੜ ਉਸ ਦੇ ਮਤਲਬ ਇਹ ਵੀ ਉਹ ਤਿਆਰ ਹੋ ਗਈਆਂ ਨੂੰ ਵੈਸੇ ਤਾਂ ਸਬਜ਼ ਪਿਆਜ਼ ਅਗਰ ਤੁਹਾਡੇ ਕੋਲ ਹੈ ਨਾ ਉਹਦਾ ਆਪਣਾ ਹੀ ਮਜ਼ਾ ਹੈ ਪਰ ਮੈਂ ਇਸ ਵਕਤ ਥੋੜ੍ਹੀਆਂ ਜਿਹੀਆਂ ਸਬਜ਼ ਧਣੀਆਂ ਜਿਹੜੀਆਂ ਨਾ ਉਹ ਸਬਜ਼ ਕੀ ਕੋਲ ਹੈ ਸਬਜ਼ ਪਿਆਜ਼ ਭੂਕਾ ਵਾਲਾ ਅੱਛਾ ਭੂਕਾ ਉਹ ਅਗਰ ਤੁਹਾਡੇ ਕੋਲ ਹੈ ਨਾ ਉਹ ਕੱਟ ਕੇ ਸੱਟੋ ਉਸ ਦਾ ਆਪਣਾ ਹੀ ਮਜ਼ਾ ਹੈ ਅੱਛਾ ਇਹ ਮੋੜ ਚਾਵਲ ਉਤੋਂ ਆਏ ਉਤੋਂ ਇਸ ਦੀ ਮਸਾਲੇ ਦੀ ਤਹਿ ਲਾਉਣੀ ਹੈ ਤਹਿ ਲਾਉਣੀ ਇਹ ਸਬਜ਼ੀਆਂ ਸਾਰੀਆਂ ਮੋੜ ਚਾਵਲ ਚਿਕਨ ਮੋੜ ਤੇ ਮੋੜ ਉਤੋਂ ਚਾਵਲ ਪਾਉਣੇ ਮੋੜ ਤਹਿ ਲਾਉਣੀ ਹੈ ਵੇਖ ਕੇ ਮੇਰੇ ਮੂੰਹ ਚ ਪਾਣੀ ਆਉਂਦਾ ਪਿਆ ਹੁਣ ਇਹ ਵੇਖ ਉਤੋਂ ਚਾਵਲਾਂ ਦੀ ਤਹਿ ਲੱਗ ਰਹੀ ਹੈ ਆ ਗਵਾੜੀ ਨੇ ਬਾਲ ਹੀ ਵਧਾ ਹੋਇਆ ਉਹਨੂੰ ਦਿਲ ਲਈ ਬਾਬਾ ਜਾ ਕੱਢੇ ਉਹਨੇ ਤੇਰੇ ਕੋਲ ਕਾਸ਼ਾ ਮੰਗੇ ਨਹੀਂ ਉਸਕੇ ਮੰਗਣਾ ਬੰਦੇ ਵਧੇ ਹੁੰਦੇ ਨੇ ਅੱਛਾ ਅੱਛਾ ਇਹ ਲੱਗ ਗਈ ਜੀ ਤੈ ਤੈ ਲੱਗ ਗਈ ਉੱਤੋਂ ਮੋੜ ਦਾਣੇ ਵੀ ਗਤਨੇ ਉੱਤੋਂ ਮੋੜ ਥੋੜੇ ਜਿਹਾ ਦਾਣੇ ਪਾਵਣੇ ਵਾ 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 ਇਹ ਨਿਕਲ ਜਾਈਆਂ ਦੋਵੇਂ ਨਾਲ ਇਹ ਤੂੰ ਐ ਕਰ ਸਕਦੀ ਹੈ ਇਹ ਜਿਹੜਾ ਮੈਂ ਸਿੱਖਦਾ ਪਿਆ ਨਾ ਇਹ ਤੇਰੇ ਕੋਲ ਨਹੀਂ ਹੁੰਦਾ ਨਹੀਂ ਹੋਣਾ ਦਮ ਦਿੱਪ ਗਿਆ ਕਿਤੇ ਡਿਲ ਦੇਣਾ ਇਸ ਨੂੰ ਤਕਰੀਬਨ 10 ਤੋਂ 12 ਮਿੰਟ ਤੱਕ ਦਮ ਦੇਣਾ ਹੈ ਠੀਕ ਹੋ ਗਿਆ ਇਹਦੇ ਵਿੱਚ ਜਿਹੜੀ ਬਲਦੀ ਲੱਕੜੇ ਉਹਨ ਤੁਸੀਂ ਕੱਢ ਲਓ ਜਿਹੜੇ ਇਸ ਦੇ ਬਿਲਕੁਲ ਗੱਲ ਨੂੰ ਸੁਣਨ ਦੇ ਇਹ ਆ ਜਿਹੜੇ ਅੰਗਾਰੇ ਨਹੀਂ ਹਾਂ ਹਾਂ ਇਹਨਾਂ ਤੇ ਚਾਵਲਾਂ ਨੂੰ ਦਮ ਆ ਜਾਸੀ ਬਸ ਇੱਕ ਗੱਲ ਹੈ ਬਾਬੀ ਹੈ ਬਹੁਤ ਜ਼ਿੱਦੀ ਉਹ ਗੱਲ ਸੁਣਨ ਵਾਸਤੇ ਕਿਤਨੀ ਮਿਹਨਤ ਕੀਤੀ ਚਲੋ ਤਾਂ ਸੁਣਾਈ ਹੁਣ ਜੀ ਕਲੇਜੀ ਤੋਂ ਖਾ ਲਈ ਸਾਰਾ ਕੁਝ ਮੈਂ ਕਾਈ ਨਾ ਦੱਸ ਸਾਰਾ ਕੁਝ ਦਮ ਆ ਗਿਆ ਹੁਣ ਤੋਂ ਮੈਂ ਅਜੇ ਤਾਈ ਗੱਲ ਕਰ ਪਹਿਲੇ ਅੱਬੇ ਦੇ ਅੱਬੇ ਕੋਲ ਕਹਾਣੀ ਸੁਣਾਉਂ ਦੇ ਉਸ ਵਿੱਚ ਅੱਬਾ ਪੁਰਾਣੇ ਜ਼ਮਾਨੇ ਦੀ ਗੱਲ ਤੇ ਸੁਣਾਇਓ ਉਸ ਵਿੱਚ ਮਾਨ ਭਾਈ ਹੁਣ ਅਗਰ ਤੁਸੀਂ ਗੱਲ ਨਾ ਦੱਸੀ ਨਾ ਮੈਂ ਇੱਥੇ ਵੇੜੇ ਲੇਟਣ ਲੱਗ ਜਾਵਾਂ ਚੰਗਾ ਤੂੰ ਤਾਂ ਲੇਟ ਪਹਿਲੇ ਤਾਂ ਮੇਰੇ ਬਹੁਤ ਗੱਲ ਅੰਮੀ ਆ ਪਰ ਰੱਖਿਆ ਅੱਜ ਆਓ ਗੇਰੇ ਕਰੇ ਨਾ ਲੱਕੜ ਜਿਹੜੀ ਆ
टोपियां ते सलवारां पवा पवा के ना तुसा ते मेरी मिट्टी पली कर छड़ी है अब एक ता है मेरे सिर ते आवाज ही का नहीं लगदी उन्हें टोपी दी वजह नहीं ओ एंजे ना मेरे को अच्छा मैं आगे बंदा हूं चादर नमक नाल धोए कहीं ना तुसा जे पढ़ाई आ रहा ना मैं चुप करया पर आके मेनू उड़ा देता है मेरे तुसा और बेस ही वटा छड़या अच्छा अब नो गल सुना गल है मेरा पुत्र सारी उम्र पोतरा नहीं खाना वेख्या मैं यो आंदा रहा हूं वेंदी रहो पर उस वेख्या कोई नहीं ਮੇਰੀ ਮਾਂ ਨੂੰ ਫਰਨਾ ਕੇ ਲਾਇ ਆਂਦਾ ਉਸ ਵਕਤ ਜੋਗ ਦਾਦਾ ਦੀ ਮਾਂ ਇੱਡੀ ਸੋਹਣੀ ਰੱਖੀ ਹੋਈ ਤੇ ਮੋਟੀ ਬਾਂਗਾ ਵੇਲੇ ਨਹੀਂ ਅੰਮੀ ਦੇ ਦਾਦਾ ਨਾਲ ਕੀਤਾ ਉਹ ਦੌਰ ਦੀ ਗੱਲ ਪੁਰਾਣੇ ਦੌਰ ਦੀ ਜਿਸ ਉਹ ਗੱਲ ਦੱਸਦੇ ਪਏ ਅੱਬੂ ਬਹੁਤ ਸਿਆਣਾ ਹੈ ਅੰਮੀ ਮੋਟੀ ਹੈ ਨਾ ਤੇ ਅਕਸਰ ਇੰਜ ਗੱਲ ਸੁਣਿੰਦਾ ਨਹੀਂ ਨਹੀਂ ਜਿਹੜੇ ਹੁੰਦੇ ਨੇ ਨਾ ਉਹਨਾਂ ਤੇ ਮੇਰੇ ਖਿਆਲ ਜਾਨ ਦੀ ਤੇ ਨਹੀਂ ਸੀ ਆਈ ਕਿਤੇ ਉਹ ਨਹੀਂ ਉਹਨਾਂ ਦੇ ਮਗਰ ਹਾਲ ਜੁਪ ਦੇ ਗਾਡੀਆਂ ਤੇ ਆਉਂਦੀ ਹੈ ਜਾਨ ਜੇ ਆਹੋ ਉਹ ਤੇ ਪਹਿਲੇ ਮੇਰੇ ਉੱਠਾਂ ਤੇ ਆਉਂਦੀ ਆ ਬੋ ਕਚਾਵੇ ਹੋਣੇ ਅੱਛਾ ਤੇ ਉੱਠਾਂ ਤੇ ਜਾਨ ਜਾਵਣੇ ਵੀ ਅੱਛਾ ਤੇ ਕੁੜੀ ਵੀ ਕਚਾਵੇ ਚ ਬਾਹ ਕੇ ਆਵਣੇ ਆਹਾਂ ਹੈ ਐਂ ਸਹੀ ਹਲਦੀ ਹੋਸੀ ਹਾਂ उस वक्त मेरा पोत्रो असा बांगा वेले हाल जो के जामना छिल्ला बोंदा वाह के हट के उनानू तेल पानी करके तेल पीवावना और जिवें तुसी हुण स्कूटर गतेंदे हो ना ओ तेल पानी ना हो ओना दांदा नू तेल पीवावना नाला ना मेरा पुत ओ दान दो जुपने गिरना ते उस खूह गिरना लोटिया नाल पानी बाहर निकलना असा निकिया निकिया क्यारियां बनाई हुई होनिया जिन्हां दे विच असा फसल अपनी गड़नी कणक हो गई शिताला हो गया मकई हो गई हूँ आ गया ट्रैक्टर तुहाडे वक्त ते सौखा हो गया बंदा मेरा पुत जे ए सौखा हो गया ना तो बरकत भी उतनी घट गई ए गल ते ए गल ते अब्बू सही तुसी आख्या अब्बा नहीं बरकत घट गई है ओ मेरा पुत का मैं जो जांदा है जने बरकत ऐ जो जांदा पर ए वेखे ने हजार बंदे दी नजर च जदों मशीन लगी खली होंदी है पता ही हजार बंदे ए केडा ढेर लगा पया चंगा दाना निकला ऐसे थोड़ा नुकसान क्यों खिच निकल जांदी है चीजां हां बस करो कदी अंग्रेजां दे छियां तक खिचने निकलियां तू बस करो मेरा पोत्रो भाभी तुसी ते पढ़े लिखे तुहानू पता नहीं दुनिया चांद ते पड़ गई पढ़े लिखे दा मतलब ए नहीं के वड्यां दी गल्ला कोई नहीं पता है की पहले पता है की आ जूस बनावणा केड्डा मुश्किल होंदा हुण आ जूसर मशीन आ गई के उसे ले जूस फौरन बनवे सरी दी नहीं बरकत टूरी एक नुकसान होया एक नुकसान सिर्फ ते बीमारियां भी ते एडियां ही आ बंदियां नु अज लगियां नो ए मेनू दसो उस दौरे बीमारी काई ना हुंदी कोई ना एडी गट बंदियां नु बीमारियां भाभी मेरी अम्मी दसेंदी उसले आप दे आए मिर्गी ठीक हो जाए पहले उस वे चम का लित्तर नहीं आता चमड़े का उस ठीक हो जामना ਮਤਲਬ ਕਦੀ ਕਦੀ ਪੁੱਛ ਰਹੀ ਹੈ ਇੱਕ ਰਹਿੰਦੀ ਬਹਿਣ ਵੀ ਲਿੱਤੋਂ ਸੁਣਾਈ ਇਹ ਉਸ ਵਕਤ ਵੱਡਿਆਂ ਦੇ ਸੌਣ ਹੁੰਦੇ ਹਨ ਪੁੱਤਰ ਅੱਛਾ ਹਾਂ ਕਿਉਂਕਿ ਉਹ ਲੈ ਸਾਏ ਮੋੜ ਇਹ ਹਕਮਤ ਵੀ ਕਹਿ ਸਾਏ ਆ ਹੁਣ ਤਾਂ ਮੋੜ ਐਮਬੀਬੀਐਸ ਡਾਕਟਰ ਆ ਗਏ
ਉਹਨਾਂ ਦੀ ਵੀ ਕੀ ਬਾਤ ਅਗਲੇ ਬਹੁਤ ਮਿਹਨਤ ਕਰਦੇ ਨੇ ਤਾਂ ਜਾ ਡਾਕਟਰ ਲੱਗਦੇ ਨੇ ਪੜਾਈਆਂ ਕਰ ਕਰ ਕੇ ਅਗਲੇ ਜ਼ਹਿਰੀ ਗੱਲ ਹੈ ਇਸ ਕਾਬਿਲ ਬਣੇ ਉਹਨਾਂ ਨੂੰ ਕੋਈ ਬਿਮਾਰੀ ਦੇ ਹੱਲ ਦਾ ਪਤਾ ਅਗਰ ਕੋਈ ਬਿਮਾਰੀ ਹੈ ਤਾਂ ਉਹਦਾ ਹੁਣ ਤੋੜ ਵੀ ਹੈ ਉਸ ਵਕਤ ਖਾਗ ਲੱਗੀ ਹੋਈ ਹੁੰਦੀ ਹੈ ਸਾਡੀ ਅੰਮੀ ਦਸੇਂਦੀ ਬਤ ਤੁਹਾਨੂੰ ਖਾਗ ਗੋਵਿਆ ਤਾਂ ਅਸੀਂ ਕੀ ਕਰੇਂਦੇ ਆਸੇ ਐਵੇਂ ਦੀ ਐਵੇਂ ਗੱਲ ਅਸੀਂ ਉਹ ਤੋਂ ਛਾਣ ਨਹੀਂ ਛਾਣ ਆਟੇ ਦਾ ਉਹਨੂੰ ਚੰਗੀ ਤਰ੍ਹਾਂ ਕਾੜ ਕੇ ਤੇ ਤੂੰ ਪੋਣ ਕੇ ਉਹ ਤੁਹਾਨੂੰ ਪਿਵਾ ਛੁੜਿੰਦਾ ਤੁਹਾਡੀ ਖਾਗ ਵੱਲ ਹੋ ਜਾਂਦੀ ਆ ਤੁਸੀਂ ਲਾਓ ਅੰਦਾਜ਼ਾ ਉਸ ਵਕਤ ਬੱਚਾ ਕੋਈ ਬੋਲਦਾ ਨਾ ਪਿਓ ਆ ਦਿਆਂ 5-5 6-6 ਸਾਲ ਦਾ ਹੋ ਗਿਆ ਬੱਚਾ ਬੋਲਦਾ ਨਹੀਂ ਪਿਆ ਟੀਅਰ ਨਹੀਂ ਹੁੰਦੀ ਹਲੋ ਇਹਦਾ ਅੰਡਾ ਜਿਹੜਾ ਹੈ ਉਹ ਉਸ ਨੂੰ ਬੰਨ ਕੇ ਤੇ ਉਹ ਉਸ ਨੂੰ ਪਿਵਾਉਂਦੇ ਆ ਤੇ ਬੱਚਾ ਬੋਲਣ ਲੱਗ ਪਿਆ ਅੱਬਾ ਮੈਂ ਹੋਰ ਤੇ ਇੱਕ ਹੋਰ ਗੱਲ ਦੱਸਾਂ ਇਹਨਾਂ ਕਿਹਾ ਗੁੱਸਾ ਨਾ ਕਰੇ ਮੇਰੀ ਗੱਲ ਦਾ ਨਹੀਂ ਨਹੀਂ ਉਹ ਨਹੀਂ ਕਰੇ ਜਿੰਨੇ ਇਹ ਬੋਲਦੀ ਇਸ ਤਰ੍ਹਾਂ ਟਟੀਏ ਦਿੰਦੇ ਪੀਤੇ ਜੀ ਅੱਲੇ ਹਾਂ ਤੇਰੇ ਵਾਰੀ ਮੋੜੇ ਦਾ ਮਤਲਬ ਹੈ ਇਹਨੂੰ ਜਦੋਂ ਖਾਗ ਲੱਗੀ ਆ ਨਾ ਇਹਨੂੰ ਖੋਤੀ ਦਾ ਦੁੱਧ ਪਿਵਾਇਆ ਨੇ ਤਾਂ ਠੀਕ ਅੱਛਾ ਭੂਜੀ ਇੱਕ ਗੱਲ ਦੱਸੋ ਬਈ ਉਸ ਟਾਈਮ ਤੁਹਾਡੇ ਵਕਤਾਂ ਦੇ ਬੰਦੇ ਦੇ ਮਿਜ਼ਾਜ ਕੀ ਹੋ ਜਾਂਦੇ ਆ ਉਹ ਮੇਰਾ ਪੁੱਤ ਸਿਹਤ ਸਾਦੇ ਬੰਦੇ ਹੁੰਦੇ ਹਨ ਨੀਹਾਂ ਤਾਲੇ ਬੰਦੇ ਹੁੰਦੇ ਹਨ ਰੁਪਈਆ ਦਿਹਾੜੀ ਉਹਨਾਂ ਨੂੰ ਰੀ ਜਾਵੇ ਹਨ ਤਾਂ ਉਹ ਐਡੇ ਖੁਸ਼ ਹੁੰਦੇ ਹਨ ਕਿ ਸ਼ੁਕਰ ਹੈ ਸਾਡੇ ਦੋਹਾਂ ਦਾ ਟੁੱਕਰ ਪਾਣੀ ਬਣ ਗਿਆ ਉਸ ਵਕਤ 10 ਰੁਪਈਆਂ ਦੀ ਮਾਝ ਦਿੰਦੀ ਆ ਅਤੇ 10 ਕਿਲੋ ਦੇ ਹੇਠ ਦੁੱਧ ਹੁੰਦਾ ਮੇਰੀ ਅੰਮੀ ਦੱਸਦੀ ਹੁੰਦੀ ਹੈ ਮਾਨ ਜੀ ਕਿ ਮੇਰਾ ਭਰਾ ਜੰਮਿਆ ਸੀ ਨਾ ਵੱਡਾ ਅਤੇ ਉਹ ਅੰਮੀ ਕੀ ਕੀਤਾ ਅੰਮੀ 10 ਰੁਪਈਏ ਨਾਲ ਨਾ ਸਾਰਾ ਜੰਮਣਾ ਕਰ ਲਿਆ ਪੁੱਛੋ ਕਿਵੇਂ ਦਾਈ ਨੂੰ ਵੀ ਰਾਜ਼ੀ ਕਰ ਲਿਆ ਉਹਨੇ ਬਿਰਾਦਰੀ ਸੱਦ ਕੇ ਉਹਨਾਂ ਨੂੰ ਵੀ ਉਹਨਾਂ ਖੁਸ਼ ਕਰ ਲਿਆ ਉਸ ਤੋਂ ਬਾਅਦ ਬੱਚੇ ਦੇ ਕੱਪੜੇ ਛੱਪੜੇ ਵੀ ਹਰ ਸ਼ਾ ਲਾ ਲਈ ਅੰਮੀ ਪਿਆ ਦੀਏ ਘਿਓ ਵੀ ਮੈਂ ਲਾ ਲਿਆ ਤੇ ਦੂਸਰਾ ਘਰ ਦਾ ਸਮਾਨ ਹੀ ਸਾਰਾ 10 ਰੁਪਈਆਂ ਦੇ ਵਿੱਚ ਹੁਣ ਤਾਂ ਆ ਬਾਲ ਸਕੂਲ ਜਾਵਣਾ ਹੋਵੇ 150 ਰੁਪਈਆ ਨਾ ਲੈਤਾ ਲਓ ਮੁਝੇ ਤਾਂ ਕੁਛ ਦਿਆ ਹੀ ਨਹੀਂ ਹੈ ਉਹ ਮੇਰਾ ਪੁੱਤ ਮੈਂ ਮੇਰੇ ਮੁਝੇ ਤਾਂ ਖਾਣੇ ਦਾ ਕੁਛ ਨਹੀਂ ਮਿਲਦਾ ਮੇਰੇ ਬਤਰੀਆ ਸੀ ਤਾਂ ਮੋੜ ਪਤਾ ਲੱਗ ਸੀ ਨਾ ਅਲੇ ਮੇਰਾ ਬਤਰੀਆ ਸੀ ਤਾਂ ਪਤਾ ਲੱਗ ਸੀ ਅਸਲ ਜਦੀਦ ਦੌਰ ਹੈ ਬਰਕਤ ਰਹੀ ਕੋਈ ਨਹੀਂ ਚੀਜ਼ਾਂ ਦੇ ਵਿੱਚ ਬਰਕਤ ਤਾਂ ਨਹੀਂ ਮੈਂ ਆ ਨਹੀਂ ਮੈਂ ਤੈਨੂੰ ਦੱਸੇ ਨਹੀਂ ਆ ਇਹ ਹਕੀਕਤ ਹੈ ਅੱਜ ਸਾਬਤ ਕਰ ਕਿਹੜੀ ਸ਼ਾਇ ਬਰਕਤ ਇਨਸਾਨ ਜਿਹੜੀ ਜਿਹੜੀ ਮਿਹਨਤ ਕਰੇਂਦਾ ਪੈਸੇ ਦੇ ਵਿੱਚ ਹੁਣ ਬਰਕਤ ਕਾ ਨਹੀਂ ਰਿਹਾ 1000 ਰੁਪਈਆ ਬਣਿੰਦਾ ਪਤਾ ਹੀ ਨਹੀਂ ਲੱਗਦਾ ਕਿਤੇ ਗਿਆ ਹੈ ਐਂ ਜੋੜ ਵੈਂਦਾ ਐਂ ਹਾਲੇ ਤੁਸੀਂ ਜ਼ਰਾ ਪੜ੍ਹੇ ਲਿਖਿਓ ਤਾਂ ਮੈਂ ਨਾ ਅਨਪੜ੍ਹ ਸਮਝਦਾ ਮੈਂ ਬੇਲੀ ਕੋਲ ਪੁੱਛਿਆ ਐਂ ਜੀ ਨਹੀਂ ਅੱਛਾ ਕੱਲਾ ਕੱਲਾ ਚ ਮੇਰੇ 10 ਮਿੰਟ ਪੂਰੇ ਹੋ ਗਏ ਮੈਨੂੰ ਚਾਵਲ ਹੁਣ ਲਾਵਾਂਗੇ ਇਹ ਸਾਡੇ ਪਾਕਿਸਤਾਨ ਦੇ ਡਾਲਰ ਨਹੀਂ ਡਾਲਰ ਇਹ ਵੱਧੇ ਘੱਟੇ ਦਾ ਸਾਡਾ ਪੈਸਾ ਡਾਲਰ ਨਹੀਂ ਡਾਲਰ ਹੁਣ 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 ਬੜੀ ਨਕਲਾਂ ਵੀ ਕਰਦੀ ਹੈ ਡਾਲਰ ਉਹ ਡਾਲਰ ਦਾ ਰੇਟ ਇਹ ਖਲਾਵੇ ਖਲਾਵੇ ਖਸ਼ਬੋ ਲੈਣ ਦੇ ਬਿਸਮਿਲ੍ਲਾਹਿ ਰਹਿਮਾਨ ਰਹੀਮ ਬਿਸਮਿਲ੍ਲਾਹਿ ਰਹਿਮਾਨ ਰਹੀਮ ਯਾ ਅਲੀ ਆਏ ਬਿਸਮਿਲ੍ਲਾਹਿ ਰਹੀਮ ਉਹ ਵੇਖੀ ਇਹ ਨਹੀਂ ਕਰਨਾ ਜ਼ਰੂਰੀ ਹੁੰਦਾ ਉਹ ਮੁੜ ਚਾਵਲ ਜੁੜਦੇ ਨਹੀਂ ਨਾ ਇੱਕ ਦੂਏ ਦੇ ਨਾਲ ਹਾਂ ਜਿਸ ਜਿਸ ਬੰਦੇ ਚਾਵਲਾਂ ਨੂੰ ਵੇਖਣਾ ਤੂੰ ਜਿਸ ਵੇਖਣਾ ਨਾ ਉਹਨੇ ਮੂੰਹ 'ਚ ਪਾਣੀ ਲਾ ਦੇਣਾ ਵੇਖੇ ਪਹਿਲੇ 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 ਤੂੰ ਇਹ ਤੇਰੇ ਦਿਲ ਨੂੰ ਸੀ ਪਹਿਲੇ ਤੂੰ ਵੇਖੇ ਤੇਰੀ ਗੱਲ ਹੈ ਹੈ ਤੇਰੇ ਦਿਲ ਕਰਦਾ ਪਿਓ ਸੀ ਪਹਿਲੇ ਤੂੰ ਵੇਖੇ ਹੈ ਮਿਲਦਾ ਆਏ ਮਾਸ਼ਾਅੱਲਾ ਆਏ ਮਜ਼ੇ ਮਜ਼ੇ ਆਏ ਆਏ ਖੁਸ਼ਬੂ ਡਾਰੇ ਹੁਣ ਇਸ ਤਰ੍ਹਾਂ ਇਹਨੂੰ ਆਰਾਮ ਆਰਾਮ ਨਾਲ ਮਿਕਸ ਕਰ ਲੈਣਾ ਆਏ ਵੇਖ ਅੱਛਾ ਆਹ ਚਾਸ ਬਣਾ ਦਿੱਤੇ ਉਤੋ ਨਾਲ ਚਟਨੀ ਵੀ ਬਣਾਈਏ ਬਣੀ ਹੋਈ ਸਾਰਾ ਕੁਝ ਬਣੇ ਬਾਲੀ ਸਲਾਦ ਹੋ ਆ ਮੈਂ ਕੋਕ ਦੀ ਬੋਤਲ ਵੀ ਫਾੜ ਗਿਆ ਆ ਦਾੜੇ ਕੋਲ ਪਿਆਜ਼ ਨਹੀਂ ਕਾਇ ਵੇਖ ਐ ਹੁਣ ਹੋ ਗਿਆ ਮਿਕਸ ਇਹ ਬਣ ਗਿਆ ਜੀ ਚਾਈਨੀਜ਼ ਰਾਈਸ ਰਾਈਸ ਬਾਈ ਰਾਈਸ ਨਹੀਂ ਰਾਈਸ ਹੁੰਦੇ ਨੇ ਯਾਰ ਰਾਈਸ ਐ ਜੀ ਤਿਆਰ ਹੋ ਗਏ ਹੁਣ ਸੰਤ ਬਾਂਡੇ ਕੇ ਫੇਟੇ ਬਾਲੀ ਕੋ ਬਾਂਡਾ ਧੋਤੇ ਪੈਨ ਧੋਤੇ ਪੈਨ ਸਾਰਿਆਂ ਨੂੰ ਪਾ ਦਿੰਦੀ ਕਦੀ ਕਦੀ ਮੈਂ ਇੱਕ ਗੱਲ ਸੋਚਦਾ ਆ ਜਿਵੇਂ ਬਾਂਡਾ ਧੋਤੋ ਹੈ ਨਾ ਚਲੋ ਵੇਖੇ ਹਟ ਕੇ ਮੁੜ ਮੈਨੂੰ ਗੱਲ ਕਰਦੇ ਹਰ ਵਕਤ ਨਾ ਉਹਨਾਂ ਦੇ ਨਾਲ ਲੱਗੇ ਰਹਿ ਕਰੋ ਮਾਨ ਜੀ ਨਾਲ ਕਰਨੀ ਹੈ ਜੁਗਾ ਤੋਂ ਚਲੋ ਦੋ ਜਮਾਤ ਹੁਣ ਮਾਨ ਬਈ ਪਾਲ ਚੁੱਕੇ ਹਨ ਤੇ ਮੁੜ ਹੁਣ ਕੀ ਆਖ ਪੜਿਆ ਤੁਹਾਨੂੰ ਪਸੰਦ ਦੱਸਾਂ ਇੱਥੇ ਭੈਣ ਪਹਿਲੇ ਇਸ ਤਰ੍ਹਾਂ ਕਰੋ ਨਾ ਇੱਥੇ ਚਟਾਈ ਵੀ ਛਾਓ ਚਟਾਈ ਵੀ ਛਾ ਪਾਲਾ ਪਾਲਾ ਤੈਨੂੰ ਪਾਲਾ ਲੱਗਦਾ ਅਲੀ ਖਾਨ ਚਟਾਈ ਅਲੀ ਖਾਨ ਚਟਾਈ ਚਾ ਲਿਆ ਭਾਈ ਸੱਚਾ ਮੈਂ ਸੱਚਣ ਦਾ ਸਾਹਿਲ ਜਾਨੀ ਦੋ ਬੇਲੀ ਦੱਸਿਆ ਮੈਂ ਕਿ ਸਾਡੇ ਘਰ ਬਣੇ ਚਾਈਨੀਜ਼ ਚਾਵਲ ਉਹ ਸਾ ਕੇ ਮੈਂ ਲਾਜ਼ਮੀ ਜਿੱਥੇ ਕਾ ਸਵਾਲ ਪੱਕ ਕੇ ਪਹਿਲੇ ਬਣਾ ਸਾਹਿਲ ਜਾਨੀ ਸਾਹਿਲ ਜਾਨੀ ਦੀ ਤੁਹਾਨੂੰ ਗੱਲ ਸੁਣਾਈ ਅਗਲੀ ਵਾਰ ਬਲਾ ਕੀ ਕੀਤਾ ਉਸ ਆਏ ਇੱਥੇ ਪਿਛਾਵੜੇ ਨਾ ਦੇਖ ਵੀ ਪੱਕੇ ਤੇ ਜਿਹੜੇ ਦੇਖ ਪੱਕੇ ਪਹਿਲਾਂ ਉਹ ਧਮਾਲਾ ਪਾਉਣੀ ਸ਼ੁਰੂ ਕਰਕੇ ਨੱਚੀ ਜਾਵੇ ਨੱਚੀ ਜਾਵੇ ਨੱਚੀ ਜਾਵੇ ਨੱਚੀ ਜਾਵੇ ਮੈਂ ਵੇਦਰਮ ਕਿ ਨਹੀਂ ਅੱਧਾ ਘੰਟਾ ਨੱਚਦਾ ਰਿਹਾ ਜਿਹੜੇ ਦੇਖ ਪੱਕ ਰਹੇ ਨਾ ਉਹਨਾਂ ਨਾਲ ਚਾਵਲ ਨਾ ਕਿ ਦੇਖ ਅਸ ਪਾਕ ਪਤਨ ਜਾ ਕੇ ਬੰਦੇ ਮੈਂ ਦੱਸਿਆ ਉਸ ਗੱਲ ਦਾ ਤੇ ਉਹ ਮੈਂ ਕਿ ਚਾਈਨੀਜ਼ ਰਾਈਸ ਮੈਂ ਕਿ ਪਹਿਲਾਂ ਮੈਂ ਵੀ ਆਉਣਾ ਮੈਂ ਕਿ ਆ ਜਾ ਨਹੀਂ ਨਹੀਂ ਉਹ ਬੜਾ ਅੱਛਾ ਲੜਕਾ ਹੈ ਉਹਨੂੰ ਆਵਣ ਦਿੱਤਾ ਕਰ ਬੜਾ ਛੋਰ ਹੈ ਕੀਤੀਆਂ ਕਰੋ ਐ ਸਿੱਧੇ ਪਧਰੇ ਹੋ ਨਾ ਉਹ ਛੋਰ ਆ ਬਸ ਬੜਾ ਨਾ ਮੈਂ ਉਥਾਂ ਹੀ ਬਾਇ ਕੇ ਤੇ ਸਾਰੇ ਅੰਦੇ ਸਭ ਥਾਂ ਹੀ ਬਾਇ ਕੇ ਖਸਾਂ
ਹੁਣ ਪਾ ਵੀ ਸਾਹਿਲ ਜਾਨੀ ਦੇ ਇੰਤਜ਼ਾਰ ਕਰਨੀ ਪਈ ਕਿਦਾਂ ਆਵੇ ਤਾਂ ਸ਼ੁਰੂ ਕਰੀਏ ਬੰਦਾ ਬੜਾ ਜਨਾ ਯਾਰ ਆ ਹੀ ਜਾ ਯਾਰ ਸਾਹਿਲ ਤੇਰੇ ਮਗਰ ਤਾਂ ਸਾਨੂੰ ਵੀ ਇੰਤਜ਼ਾਰ ਤੇ ਬਾਇਆ ਨੇ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਕੀ ਹਾਲ ਹੈ ਮਾਨ ਭਾਈ ਕੀ ਹਾਲ ਹੈ ਬਾਜੀ ਕੀ ਹਾਲ ਹੈ ਮੰਗਾ ਠੀਕ ਹੈ ਤਬੀਅਤ ਠੀਕ ਹੈ ਬਾ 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 ਭੁੱਖ ਲੱਗੀ ਹੈ ਕਿਆ ਰਿਹਾ ਚਾਚਾ ਓ ਯਾ ਪੁੱਤ ਠੀਕ ਹੈ ਸ਼ੁਕਰ ਹੈ ਸਾਹਿਲ ਠੀਕ ਹੈ ਉੱਚ ਬਾ ਉੱਚ ਮੇਰੇ ਵੇਲੇ ਆ ਪੂੰਗਾ ਇੱਥੇ ਮੇਰੇ ਗੁਲੈਟ ਤੇ ਬਾਇ ਜਾਸੇ ਨਾ ਮੈਨੂੰ ਨਜ਼ਰ ਕਰ ਲੈ ਜਾ ਮੈਂ ਇੱਕ ਜਾ ਦੇ ਛੱਡੋ ਇੱਥੇ ਬਾਇ ਆ ਉੱਤੇ ਬਾਇ ਇਹਨੂੰ ਤਾਂ ਨਹੀਂ ਨਹੀਂ ਮੂੜੇ ਤੇ ਨਾ ਬਾ ਵੇ ਭਰਾਣਾ ਜੋ ਹੈ ਨਾ ਹੀ ਸਾਡੇ ਨਾਲ ਬਾ ਕੇ ਖਾਸ ਯਾਰ ਭਾਈ ਉਹ ਤਾਂ ਵੈਸੇ ਨੇਰੇ ਤੇ ਦੇ ਛੱਡੋ ਸਾਹ ਤਾਂ ਮੈਂ ਮੂੰਹ ਹੈ ਇਹਨੂੰ ਪਤਾ ਲੱਗੇ ਨਾ ਇੱਕ ਤਾਂ ਗਵਾੜੀ ਦੇ ਬਾਲ ਭੂਰੋ ਲਗਤ ਕਰ ਮੈਂ ਕੀ ਆਦਾ ਬਿਸਮਿਲਲਾ ਮੈਂ ਆਦਾ ਹਾਂ ਇਹਨਾਂ ਤਾਂ ਦੱਸ ਪੱਕੇ ਹੋਇਆ ਕੀ ਮੱਛੇ ਦੇ ਉਹਨੂੰ ਦੱਸਿਆ ਲਈ ਤਾਂ ਤਾਂ ਆਇਆ ਹੈ ਭਲਾ ਕੀ ਪੱਕੋ ਆਇਆ ਭਲਾ ਯਾਦ ਹੈ ਕੀ ਭਲਾ ਯਾਦ ਹੈ ਕੀ ਕੀ ਪੱਕੋ ਬਿਸਮਿਲਲਾ ਮੈਨੂੰ ਤੇ ਨਾਮ ਨਹੀਂ ਆਉਂਦਾ ਭਲਾ ਮੈਂ ਕੀ ਦੱਸਿਆ ਭਲਾ ਨਾਮ ਦੱਸਿੰਦਾ ਯਾਰ ਵਿਸਰ ਗਿਆ ਕੋਈ ਆਸਾਨ ਜਿਹਾ ਯਾ ਚਨੀਜ਼ ਰਾਸ ਓ ਭਾਈ ਰੈਸ ਨਹੀਂ ਯਾਰ ਨੀਦ ਰੈਸ ਰਾਈਸ ਜਾਣ ਕੇ ਵੀ ਹੁਣ ਕਰਦੇ ਨਾ ਆ ਗਿਆ ਨਾ ਆਤਾ ਤੇ ਲੱਗਾ ਕੋਈ ਨਹੀਂ ਅਚਮ ਜਾ ਦੇ ਮੈਨੂੰ ਨਾ ਤਮਾਈ ਦਿਓ ਸਾਇਲ ਜਾਨੀ ਆ ਇਕੱਠ ਇਕੱਠ ਦੇ ਮੈਨੂੰ ਆ ਅਲੀ ਖਾਨ ਅਚਮ ਹੁਣ ਚਾਹਣਾ ਆਈ ਲੈਣੇ ਔਰ ਇੱਧੇ ਦੇ ਚਮ ਆ ਅਬੂ ਤੇ ਤੂੰ ਖਾ ਲਓ ਆ ਬੁਝ ਆ ਤੁਸੀਂ ਦੋਵੇਂ ਖਾ ਲਓ ਤੂੰ ਵੀ ਆ ਜਾ ਇੱਥੇ ਸਾਡੇ ਨਾਲ ਹੀ ਬੁਝ ਆ ਵੱਡੀ ਚਮਚ ਲਾਉਣਾ ਆਪਣੇ ਮੂੰਹ ਚਟਣੀ ਵੀ ਦੇ ਚਟਣੀ ਵੀ ਅੱਛਾ ਜੀ ਚਟਣੀ ਪਾ ਲਈ ਰਾਂ ਦੇ ਲਾ ਚਾਚਾ ਸਲਾਦ ਹੀ ਨੇ ਨਾ ਚਟਣੀ ਨੇ ਆਹਾ ਬਸਾ ਕਿਆ ਬਸ ਕਰ ਦੇ ਕਹਿ ਆਖਿਆ ਵਾ ਵਾ ਕਿਆ ਕਹਿਣੇ ਕਿਆ ਕਹਿਣੇ ਆਖਿਆ ਕਹਿ ਪਹਿਲੇ ਉਸ ਬੰਦੇ ਦਾ ਮੈਨੂੰ ਨਾ ਦੱਸ ਮੁੜ ਮੈਂ ਉਸ ਨਾਲ ਜਾ ਗੱਲ ਕਰ ਉਹਦੇ ਨਾਲ ਬਾਅਦ ਇਹ ਕਰੀ ਕਿਆ ਕਹਿਣੇ ਸਵਾਦ ਆ ਗਿਆ ਸਵਾਦ ਆ ਗਿਆ ਤੁਸੀਂ ਖਾ ਲਓ ਵੇਲ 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 ਚੋਰੀ ਸ਼ਰੀਫ ਦੇ ਨਾਂ ਦੀ ਵੇਲ ਤੂੰ ਕੀ ਲੱਗਾ ਰਾਣਾ ਹਰ ਵਕਤ ਚਟਣੀ ਹੋਰ ਪਾ ਇੱਕ ਮਿੰਟ ਕਰੋ ਮੈਂ ਤੁਹਾਨੂੰ ਪਾ ਦੇਵਾਂ ਉੱਤੇ ਚਟਣੀ ਜਾਈ ਲੈਣੇ ਆਪਣੇ ਕੋਲੋਂ ਹੀ ਪਾ ਲਓ ਮੈਂ ਆਣਾ ਕਿਆ ਬਾਤ ਸਾਰੀ ਜ਼ਿੰਦਗੀ ਗੋਲੀ ਕੀਤੀ ਹੈ ਹੁਣ ਜਿੰਦਾ ਸਵਾਦ ਆਇਆ ਹੁਣ ਜ਼ਿੰਦਗੀ ਖਤਮ ਹੋ ਗਈ ਵਾਕਿਆ ਸੱਚਾ ਹੈ ਭਾਈ ਮਾਨ ਅਸੀਂ ਹੁਣ ਸੁਖ ਨਾਲ ਖਾਂਦੇ ਅਖੀਰ ਕਰ ਦਿੱਤੀ ਤੇ ਅੱਛਾ ਆ ਜਿਹੜੇ ਸਾਡੇ ਹੁਣ ਬਹਿਣ ਬਿਰਾ ਵੇ ਦੇ ਨਹੀਂ ਪੈ ਤੁਨਾ ਨਾ ਦਿਲ ਕਰਦਾ ਪਿਆ ਕਿਆ ਤਿਲਾ ਤਿਲਾ ਸਾਨੂੰ ਵੀ ਦਿੰਦੇ ਤੁਸੀਂ ਉਹ ਜਾਣੇ ਵੇ ਦੇ ਰਹੋ ਮਲਕ ਸਾਹਿਬ ਉਹਨਾਂ ਨੂੰ ਕੀ ਆਖਣਾ ਆ ਜਿਹੜੇ ਸਾਨੂੰ ਵੇ ਦੇ ਬੈਠੇ ਉਹਨਾਂ ਵਾਸਤੇ ਇਹ ਹੀ ਹੈ ਸੇਮ ਇੰਜਰ ਬਣਾ ਕੇ ਖਾ ਲਓ ਹੋਰ ਕੁਛ ਨਹੀਂ ਅਗਰ ਸਾਡੀ ਵੀਡੀਓ ਅੱਛੀ ਲੱਗੇ ਤੇ ਲਾਈਕ ਕਰਿਆ ਯਾਰ ਕਾਫੀ ਮਿਹਨਤ ਕਰਦੇ ਸੱਚੇ ਕਿ ਬਣਾ ਕੇ ਅਸੀਂ ਖੁਦ ਖਾਂਦੇ ਹਾਂ ਲੇਕਿਨ ਇਹ ਕੁਝ ਸਾਡੀਆਂ ਐਸੀਆਂ ਬੋਲੀਆਂ ਬਹਿਣਾਂ ਜਿਨ੍ਹਾਂ ਨੂੰ ਸਮਝ ਨਹੀਂ ਆਉਂਦੀ ਉਹਨਾਂ ਨੂੰ ਵਿਖਾਵਣ ਕਾਣ ਵੀ ਕਰਨੇ ਬਣਾ ਹਰ ਔਰਤ ਲੈਂਦੀ ਕਿਹਨੂੰ ਨਹੀਂ ਵਾਲਮ ਦਾ ਚਾਵਲ ਬਣਾਉਣ ਦਾ ਬਾਹਰ ਆ ਕੇ ਸਿਰਫ ਅਸੀਂ ਤੁਹਾਨੂੰ ਵਿਖਾਈਨੇ ਹਾਂ ਕਿ ਇਹ ਵੇਖੋ ਕਿ ਅਸੀਂ ਇਤਨੀ ਮਿਹਨਤ ਕਰਦੇ ਹਾਂ ਇਸ ਮਿਹਨਤ ਦਾ ਸਿਰਫ ਫਲ ਸਾਨੂੰ ਇਹ ਮਿਲਦਾ ਕਿ ਤੁਸੀਂ ਇੱਕ ਲਾਈਕ ਕਰ ਦਿੰਦੇ ਹੋ ਸਾਡਾ ਦਿਲ ਖੁਸ਼ ਹੋ ਜਾਂਦਾ ਤਰੀਕਾ ਦੱਸ ਰਿਹਾ ਤਰੀਕਾ ਆਖਰੀ ਵਾਰੀ ਸਾਰਿਆਂ ਨੂੰ ਪਤਾ ਕਿਸ ਨੂੰ ਯਾਰ ਚੈਨਸ ਨਹੀਂ ਇੱਕ ਵਾਰੀ ਸਾਰਿਆਂ ਨੂੰ ਤਾਂ ਪਤਾ ਹੈ ਮੋੜ ਵੀ ਕੋਈ ਮੇਰੇ ਵਰਗਾ ਬੋਲੇ ਵੀ ਨਹੀਂ ਚੈਨਸ ਰਾਈਸ ਬਣਾਉਣ ਦਾ ਬਹੁਤ ਆਸਾਨ ਤਰੀਕਾ ਸਭ ਤੋਂ ਪਹਿਲੇ ਪਾਣੀ ਲਓ ਪਾਣੀ ਉਸਦੇ ਉਬਾਲ ਕੇ ਥੋੜ੍ਹਾ ਜਿਹਾ ਉਬਲੇ ਉਸਦੇ ਵਿੱਚ ਇੱਕ ਚਮਚ ਦੋ ਚਮਚ ਨਮਕ ਵੀ ਸੁੱਟ ਦਿਓ ਚਾਵਲ ਇੱਕ ਘੰਟਾ ਪਹਿਲਾਂ ਸੇਕ ਕੇ ਰੱਖਣੇ ਮੁੜ ਉਹਨਾਂ ਨੂੰ ਚਾਹ ਕੇ ਜਿਸ ਵੇਲੇ ਪਾਣੀ ਉਬਲਾ ਨਜ਼ਰ ਆਉਂਦਾ ਵਿੱਚ ਪਾ ਦਿਓ ਕਣੀ ਅੱਧੀ ਕਣੀ ਰਾਂਧੀ ਹੋਵੇ ਉਸ ਵਕਤ ਤੁਸੀਂ ਚਾਵਲਾਂ ਨੂੰ ਕੱਢ ਲੈਣਾ ਮਤਲਬ ਫੁੱਲ ਬੋਇਲ ਨਾ ਹੋਵੇ ਹਾਂਜੀ ਉਸ ਤੋਂ ਬਾਅਦ ਇੱਕ ਬਰਤਨ ਲੈਣਾ ਉਸ ਦੇ ਵਿੱਚ ਥੋੜ੍ਹਾ ਜਿਹਾ ਘਿਓ ਸੱਟ ਕੇ ਥੋੜ੍ਹਾ ਜਿਹਾ ਪਿਆਜ਼ ਸੱਟ ਕੇ ਉਸਨੂੰ ਫਰਾਈ ਕਰਨਾ ਜਦੋਂ ਪਿਆਜ਼ ਥੋੜ੍ਹਾ ਜਿਹਾ ਫਰਾਈ ਹੋ ਲਵੇ ਉਸ ਵਕਤ ਅਦਰਕ ਸੱਟ ਦੇਣਾ ਅਦਰਕ ਨੂੰ ਸਹੀ ਵਿੱਚ ਬਰਾਉਨ ਕਰਦਿਆਂ ਨਾਲ ਹੀ ਤੁਸੀਂ ਗੋਸ਼ਤ ਸੱਟ ਦੇਣਾ ਉਸ ਤੋਂ ਬਾਅਦ ਜਿੰਨੀਆਂ ਤੁਹਾਡੇ ਕੋਲ ਸਬਜ਼ੀਆਂ ਉਹ ਸਾਰੀਆਂ ਤੁਸੀਂ ਵਿੱਚ ਪਾ ਜਾਓ 10 ਤੋਂ 15 ਮਿੰਟ ਦੀ ਕਰੋ ਦਮ ਵਿੱਚ ਰੱਖ ਕੇ ਸਬਜ਼ੀ ਸ਼ਿਮਲਾ ਮਿਰਚ ਗਾਜਰ ਉਸ ਤੋਂ ਬਾਅਦ ਮਟਰ ਔਰ ਜਿਹੜੀ ਵੀ ਕੋਈ ਵੀ ਸਬਜ਼ੀ ਤੁਹਾਨੂੰ ਅੱਛੀ ਲੱਗਦੀ ਹੈ ਗੋਭੀ ਹੋ ਗਿਆ ਬੰਦ ਗੋਭੀ ਹੋ ਗਿਆ ਜਿਹੜੀ ਸ਼ਾਇਦ ਤੁਹਾਨੂੰ ਪਸੰਦ ਹੈ ਪਾ ਸਕਦੇ ਹੋ ਤੁਸੀਂ ਕੋਈ ਟੈਨਸ਼ਨ ਨਹੀਂ ਉਹ ਤੁਸੀਂ ਉਸਨੂੰ ਜੀ ਦਮ ਦੇ ਦੇਣਾ ਇਸ ਵਾਸਤੇ ਕਿ ਪਾਣੀ ਸਾਰਾ ਖੁਸ਼ਕ ਹੋ ਜਾਵੇ ਔਰ ਕੱਢ ਕੇ 10 ਮਿੰਟ ਬਾਅਦ ਉਸਦਾ ਉੱਤੋਂ ਹੀ ਦਮ ਚਾਹ ਕੇ ਵੇਖਣਾ ਸਬਜ਼ੀ ਮਟਰ ਜੇ ਤੁਹਾਨੂੰ ਇਹ ਚੀਜ਼ ਗਲੀ ਹੋਈ ਨਜ਼ਰ ਆ ਗਈ ਤਾਂ ਉਸ ਵਕਤ ਤੁਹਾਨੂੰ ਲਾ ਕੇ ਸਾਈਡ 'ਤੇ ਰੱਖ ਲਿਓ ਦੁਬਾਰਾ ਉਹੀ ਪਤੀਲਾ ਖਾਲੀ ਕਰਕੇ ਉਸ ਦੇ ਵਿੱਚ ਧਿਆਂ ਲਾ ਕੇ ਉੱਤੋਂ ਚਾਵਲ ਉੱਤੋਂ ਮਿਸਾਲਾ ਉੱਤੋਂ ਚਾਵਲ ਉੱਤੋਂ ਮਿਸਾਲਾ ਸਬਜ਼ ਧਨੀਆ ਔਰ ਸਬਜ਼ ਪਿਆਜ਼ ਲਾਜ਼ਮੀ ਪਾਉਣਾ ਕਿਉਂਕਿ ਉਸਦਾ ਆਪਣਾ ਹੀ ਇੱਕ ਮਜ਼ਾ ਹੈ ਉਸਨੂੰ 10 ਤੋਂ 12 ਤੋਂ 15 ਮਿੰਟ ਤੀਕਰ ਤੁਸੀਂ ਦਮ 'ਤੇ ਰੱਖ ਦੇਣਾ ਦਮ ਲਾਉਣ ਤੋਂ ਬਾਅਦ ਆਇਆ ਰਿਜ਼ਲਟ ਤੁਸੀਂ ਜਿਸ ਤਰ੍ਹਾਂ ਪਤਾ ਨਹੀਂ ਕੂੜੇ ਕਾ ਸੱਚੇ ਆਦੇ ਪੈਣ ਅੱਛੇ ਬਣੇ ਲੇਕਿਨ ਇੱਕ ਕੰਮ ਹੋਰ ਕਰਿਆ ਅਕਬਰ ਪੁਰਾਣਾ ਨਾ ਸਦਿਆ ਯਾਰ ਨਾ ਸਾਰੇ ਬੋਟੀਆਂ ਖਾ ਦੀ ਜਾਂਦਾ ਨਹੀਂ ਨਹੀਂ ਕਿਸੇ ਦੇ ਸਾਹਮਣੇ ਨਾ ਨਾ ਮੈਂ ਤੁਹਾਨੂੰ ਇਹ ਗੱਲ ਦੱਸ ਛੱਡਾਂ ਠੀਕ ਹੈ ਜੀ ਸਾਡੇ 4 ਹੀ ਚੈਨਲ ਹਨ ਆਲੀਆ ਮਲਿਕ ਓਰੀਜਨਲ ਪੇਂਡੂ ਸ਼ਹਿਜ਼ਾਦਾ ਮਾਂਜੀ ਅਫੀਸ਼ੀਅਲ
आलिया मलिक टीवी लाइक करो, सब्सक्राइब करो। अगर अच्छी लगे तो लाइक करना, कमेंट्स करके जरूर दसना। और हाँ, अगर कोई मेरे हाथ का चाइनीज राइस खाना चाहता है, जुम्मे वाले दिन मैं छुट्टी होती, जुम्मे में घर होनी है, मेरे घर आ सकते हो, मोस्ट वेलकम, कोई एतराज नहीं। अपने ही खर्चे का पैसा तुम्हारे को खर्चा नहीं लेंगी। दो हफ्ते पहले संदेशा जरूर अमन, तो पहले संदेशा लाजमी किसी फलाना दिन तुम मिलने आ रहे हैं। बहुत शुक्रिया। और अगर साड़ी को दावत करें तो उस देवी अपनी मर्जी सन, जेठ से खवावे सन, कोई एतराज नहीं। बहुत शुक्रिया जी, अल्लाह हाफिज। पाकिस्तान जिंदाबाद, पाक फौज जिंदाबाद।